ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਸਿੱਧੂ ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਹੋਮਮੇਡ ਕਲਰ, ਜਿਹੜੇ ਜੈਲ ਕਲਰ ਬਣਾਏ ਹੋਏ ਆ ਮੈਂ, ਤਾਂ ਉਹਨਾਂ ਤੋਂ ਆਪਾਂ ਬਣਾਵਾਂਗੇ ਕੇਕ ਸਪ੍ਰਿੰਕਲ। ਕਿਸੇ ਵੀ ਕੇਕ ਤੇ ਪਾਏ ਜਾਂਦੇ ਆ ਇਹ, ਜਾਂ ਕਿ ਕਿਸੇ ਵੀ ਕੋਈ ਆਈਸਕ੍ਰੀਮ ਤੇ ਡਿਜ਼ਰਟ ਤੇ ਪਾਉਣ ਦੇ ਕੰਮ ਆਉਂਦੇ ਆ। ਉਹਦੇ ਵਾਸਤੇ ਆਪਾਂ 5 ਚਮਚ ਲੈ ਲਵਾਂਗੇ ਆਈਸਿੰਗ ਸ਼ੂਗਰ। ਅਗਰ ਤੁਹਾਡੇ ਕੋਲ ਆਈਸਿੰਗ ਸ਼ੂਗਰ ਹੈ ਤਾਂ ਠੀਕ ਹੈ, ਨਹੀਂ ਤਾਂ ਨਾਰਮਲ ਚੀਨੀ ਨੂੰ ਵੀ ਮਿਕਸੀ ਦੇ ਵਿੱਚ ਪੀਸ ਕੇ ਤੇ ਉਹਨੂੰ ਕੱਪੜ ਛਾਣ ਕਰ ਲੈਣਾ। ਕੱਲਾ ਛਾਨਣਾ ਨਹੀਂ, ਕੱਪੜ ਛਾਣ ਕਰ ਲੈਣਾ, ਬਿਲਕੁਲ ਬਰੀਕ ਫਾਈਨ ਪਾਊਡਰ। ਤੇ ਇਹ ਜਿਹੜੇ ਮੈਂ ਹੋਮਮੇਡ ਕਲਰ ਬਣਾਏ ਸੀਗੇ, ਇਹ ਆਪਾਂ ਲਵਾਂਗੇ ਤਾਂ ਵਿੱਚ ਪਾਵਾਂਗੇ ਆਪਾਂ ਰਿਕੁਆਇਰਮੈਂਟ ਦੇ ਅਨੁਸਾਰ ਆਪਾਂ ਪਾਣੀ ਪਾਵਾਂਗੇ, ਜਿੰਨਾ ਕੁ ਆਪਾਂ ਨੂੰ ਪਾਣੀ ਚਾਹੀਦਾ ਹੋਊਗਾ। 5 ਚਮਚ ਚੀਨੀ ਦੇ ਤਾਂ ਇਹਦੇ ਵਿੱਚ ਆਪਾਂ सिर्फ 1.5 के चम्मच ही आप पानी का पावांगे। 1.25 चम्मच ही एक बारी पावांगे। अगर जो जरूरत हुई तो होर लवांगे, नहीं तो नहीं। कोई जरूरत हुई तो एक अद्धा ड्रॉप पा लांगे आप। तो इनू आप मिक्स करांगे चंगी तरह। अज सख्त है ये आप सिर्फ 2 ड्रॉप होर पावांगे पानी के। सिर्फ इन्ना ही। फ्री फ्लोइंग कंसिस्टेंसी हो जाए। लो जी, ये बीटरूट तो रैड और जामनी गोभी तो जामनी कलर, मतलब पर्पल तो, और पर्पल तो यह ब्लू, और ऑरेंज जस्ट तो बनाया गोल्डन येलो, और ये फिर पर्पल गोभी तो ही बनाया मैं। और ये सारे मिक्स करके अपने को हुण रेडी है। हुण आपां इन्हां नूं पीकां दे विच पा लांगे। ਇਹ ਹੋਮਮੇਡ ਜੈਲ ਕਲਰ ਹੈ। ਇਹ ਮੈਂ ਖੁਦ ਤਿਆਰ ਘਰੇ ਕੀਤੇ ਹੋਏ ਆ। ਇਹਨਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ। ਤੁਸੀਂ ਵੀਡੀਓ ਚੈੱਕ ਆਊਟ ਕਰ ਸਕਦੇ ਹੋ ਮੇਰੇ ਚੈਨਲ ਤੇ, ਹੋਮਮੇਡ ਜੈਲ ਕਲਰ ਦੀ। ਲੋ ਜੀ, 4 ਤਾਂ ਮੈਂ ਪੀਕਾਂ ਬਣਾ ਲੀਆਂ ਸੀਗੀਆਂ। ਅਗਰ ਇਨ ਕੇਸ ਆਪਣੇ ਕੋਲ ਪੀਕ ਨਹੀਂ ਵੀ ਹੈਗੀ ਤਾਂ ਇਹ ਜਿਹੜੇ ਆਪਣੇ ਦੁੱਧ ਵਾਲੇ ਲੱਸੀ ਵਾਲੇ ਪੈਕੇਟ ਹੁੰਦੇ, ਮੈਂ ਲੱਸੀ ਵਾਲੇ ਪੈਕੇਟ ਧੋ ਕੇ ਉਹਨੂੰ उल्टा कर लिया सीगा।
ਲਓ ਜੀ ਸਪ੍ਰਿੰਕਲ ਸਾਰੇ ਲੱਗ ਕੇ ਤਾਂ ਹੁਣ ਰੈਡੀ ਨੇ। ਤਾਂ ਇਹਨਾਂ ਨੂੰ ਆਪਾਂ ਹੁਣ ਤੋਂ 4-5 ਘੰਟੇ ਬਾਅਦ ਦੇ ਵਿੱਚ ਇਹਨੂੰ ਆਪਾਂ ਉਤਾਰਾਂਗੇ ਚੌਪਿੰਗ ਬੋਰਡ ਤੋਂ। ਤੇ ਇਹ ਅੰਦਰ ਛਾਂ ਦੇ ਵਿੱਚ ਹੀ ਰੱਖ ਕੇ ਸੁਕਾਉਣੇ ਆ ਆਪਾਂ, ਔਰ ਹੋ ਸਕੇ ਤਾਂ ਪੱਖੇ ਦੇ ਨੀਚੇ ਤਾਂ ਭਾਵੇਂ ਰੱਖ ਦਈਏ, ਪਰ ਧੁੱਪ ਦੇ ਵਿੱਚ ਨਹੀਂ ਰੱਖਾਂਗੇ ਇਹਨਾਂ ਨੂੰ ਆਪਾਂ। ਰੈੱਡ ਵਾਲੀ ਥੋੜੀ ਜਿਹੀ ਮੇਰੀ ਪੀਕ ਜਿਹੜੀ ਸੀਗੀ ਅੱਗੋਂ ਫਟ ਗਈ ਸੀ, ਤਾਂ ਕਰਕੇ ਮੋਟੇ ਆ ਰਹੇ ਨੇ। ਬਾਕੀ ਸਪ੍ਰਿੰਕਲ ਸਾਰੇ ਬਹੁਤ ਵਧੀਆ ਆਏ ਨੇ। 5-6 ਘੰਟੇ ਹੋ ਚੁੱਕੇ। लो जी केक स्प्रिंकल बन के अपने को रेडी है। मेरी इस वीडियो नू शेयर करना, लाइक करना, सबसक्राइब करना। जो व्यूअर्स मेरे चैनल ते फर्स्ट टाइम वीडियो देख रहे हैं प्लीज़ सबसक्राइब जरूर करना, और कमेंट बॉक्स दे विच मैनूं जरूर दसना भी तुहानूं मेरी अज दी वीडियो किस तरह दी लगी। और मेरी सारी वीडियो वेखण लई तुहाडा बहुत बहुत थैंक यू।